ਮੇਰੀ ਮਾਂ ਦੀ ਇੱਕ ਬੜੀ ਅਨੋਖੀ ਚਾਹ ਸੀ ਤੇ ਉਹ ਚਾਹ ਸੀ ਕਿ ਉਹਦੀਆਂ ਕੁੜੀਆਂ ਪੜ੍ਹ ਲਿਖ ਕੇ ਭਾਵੇਂ ਕਿੰਨੇ ਮਰਜ਼ੀ ਵੱਡੇ ਮੁਕਾਮ ਤੇ ਪਹੁੰਚ ਜਾਣ, ਲੇਕਿਨ ਉਹਨਾਂ ਦੇ ਘਰ ਮੁੰਡੇ ਜ਼ਰੂਰ ਜਨਮ ਲੈਣ। ਅਸੀਂ 3 ਭੈਣਾਂ ਸੀ ਤੇ ਸਾਨੂੰ ਤਿੰਨਾਂ ਨੂੰ ਬੜਾ ਚੰਗਾ ਪੜ੍ਹਾ ਲਿਖਾ ਕੇ ਬੜੇ ਕਾਬਿਲ ਬਣਾਇਆ ਔਰ ਬੜੇ ਚੰਗੇ ਘਰਾਂ ਵਿੱਚ ਸਾਡੇ ਵਿਆਹ ਵੀ ਕੀਤੇ। ਲੇਕਿਨ ਘਰ ਬੈਠ ਕੇ ਹਮੇਸ਼ਾ ਇੱਕੋ ਹੀ ਦੁਆ ਮੰਗੀ ਕਿ ਇਹਨਾਂ ਦੇ ਘਰ ਮੁੰਡੇ ਜ਼ਰੂਰ ਹੋਣ। ਕਿ ਤੁਸੀਂ ਲੋਕ ਸਮਝ ਸਕਦੇ ਹੋ ਇਹ ਅਜੀਬ ਲਲਕ ਮੁੰਡਿਆਂ ਨੂੰ ਜਨਮ ਦੇਣ ਦੀ। ਅੱਜ ਦੀਆਂ ਔਰਤਾਂ ਕਿੰਨੇ ਹੀ ਆਪਣੀ ਜ਼ਿੰਦਗੀ ਵਿੱਚ ਕਿੰਨੇ ਹੀ ਕਿਰਦਾਰ, ਕਿੰਨੀ ਨਿਪੁੰਨਤਾ ਔਰ ਕਿੰਨੀ ਖੂਬਸੂਰਤੀ ਨਾਲ ਨਿਭਾ ਰਹੀਆਂ ਹਨ, ਲੇਕਿਨ ਫਿਰ ਵੀ ਆਦਮੀਆਂ ਤੋਂ ਪਿੱਛੇ ਹੀ ਖੜੀਆਂ ਨਜ਼ਰ ਆਉਂਦੀਆਂ ਹਨ। ਤਾਂ ਹੀ ਤੇ ਜੋ ਖੁਸ਼ੀ ਇੱਕ ਮੁੰਡੇ ਦੇ ਜਨਮ ਦੀ ਮਨਾਈ ਜਾਂਦੀ ਹੈ, ਉਹ ਕੁੜੀ ਦੇ ਜਨਮ ਦੀ ਨਹੀਂ ਮਨਾਈ ਜਾਂਦੀ। ਔਰ ਸਾਡੇ ਸਮਾਜ ਵਿੱਚ ਇਹ ਸੋਚ ਇੰਨੀ ਸ਼ਿੱਦਤ ਨਾਲ ਜਜ਼ਬ ਹੋ ਚੁੱਕੀ ਹੈ ਕਿ ਇਸ ਨੂੰ ਇਸ ਦੀਆਂ ਜੜ੍ਹਾਂ 'ਚੋਂ ਕੱਢਣਾ ਬਹੁਤ ਔਖਾ ਹੈ। ਲੇਕਿਨ ਮੈਨੂੰ ਸਮਾਜ ਦਾ ਇਹ ਰਵੱਈਆ ਜਾਂ ਇਹ ਸੋਚ ਮਨਜ਼ੂਰ ਨਹੀਂ ਸੀ। ਮੈਂ ਇਸ ਕੌਜ਼ ਵਾਸਤੇ ਕੁਝ ਕੰਮ ਕਰਨਾ ਚਾਹੁੰਦੀ ਸੀ। ਮੈਂ ਚਾਹੁੰਦੀ ਸੀ ਕਿ ਸਮਾਜ ਦੀ ਇਹ ਸੋਚ ਬਦਲੇ, ਲੇਕਿਨ ਮੈਨੂੰ ਪਤਾ ਸੀ ਕਿ ਮੈਂ ਸਾਰੀ ਦੁਨੀਆ ਦੀ ਸੋਚ ਨਹੀਂ ਬਦਲ ਸਕਦੀ। ਲੇਕਿਨ ਮੈਨੂੰ ਲੱਗਦਾ ਸੀ ਕਿ ਆਗਾਜ਼ ਇਸ ਸੋਚ ਨੂੰ ਬਦਲਣ ਦਾ ਉਹ ਕਿਸੇ ਨੇ ਤੇ ਕਰਨਾ ਹੈ ਤੇ ਮੈਂ ਹੀ ਕਿਉਂ ਨਾ ਕਰਾਂ। ਮੇਰਾ ਨਾਮ ਨਿਧੀ ਕੋਹਲੀ ਹੈ ਔਰ ਮੈਂ ਫਾਊਂਡਰ ਹਾਂ ਆਗਾਜ਼ ਦੀ, ਜੋ ਕਿ ਵਿਮਨ ਐਮਪਾਵਰਮੈਂਟ ਵਾਸਤੇ ਪਿਛਲੇ 6 ਸਾਲਾਂ ਤੋਂ ਕੰਮ ਕਰ ਰਹੀ ਹੈ। ਵਿਆਹ ਤੋਂ ਬਾਅਦ ਮੇਰੇ ਘਰ 2 ਬੇਟੀਆਂ ਦਾ 2 ਧੀਆਂ ਦਾ ਜਨਮ ਹੋਇਆ ਔਰ ਮੈਂ ਬਹੁਤ ਖੁਸ਼ ਸੀ ਕਿ ਮੇਰੀ ਫੈਮਿਲੀ ਕੰਪਲੀਟ ਹੈ। ਲੇਕਿਨ ਕੁਝ ਪਰਿਵਾਰਿਕ ਪ੍ਰੈਸ਼ਰ, ਕੁਝ ਸਮਾਜਿਕ ਪ੍ਰੈਸ਼ਰ ਐਸੇ ਸੀ ਕਿ ਇੱਕ ਚਾਂਸ ਹੋਰ ਲਓ ਔਰ ਇੱਕ ਬੇਟੇ ਦੀ ਟਰਾਈ ਕਰੋ, ਇੱਕ ਮੁੰਡੇ ਵਾਸਤੇ ਟਰਾਈ ਕਰੋ। ਤੀਸਰੀ ਵਾਰੀ ਕਨਸੀਵ ਕੀਤਾ ਤੇ ਕਿਸਮਤ ਨਾਲ ਮੇਰੇ ਘਰ ਕੁੜੀ ਦਾ ਜਨਮ ਹੋਇਆ। ਇੱਕ ਸਮਾਜਿਕ ਰਸਮ ਹੈ ਕਿ ਜਦੋਂ ਕਿਸੇ ਦੇ ਘਰ ਬੱਚਾ ਹੁੰਦਾ ਹੈ ਤੇ ਮੁਬਾਰਕਬਾਦ ਦੇਣ ਲੋਕ ਆਉਂਦੇ ਹੈ। ਮੇਰੇ ਘਰ ਵੀ ਲੋਕ ਮੁਬਾਰਕਬਾਦ ਦੇਣ ਆਏ, ਲੇਕਿਨ ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੇ ਫੇਸ਼ੀਅਲ ਐਕਸਪ੍ਰੈਸ਼ਨਸ ਮੁਬਾਰਕਬਾਦ ਨਹੀਂ ਦੇ ਰਹੇ ਸੀ, ਉਹ ਕੁਝ ਹੋਰ ਹੀ ਕਹਿ ਰਹੇ ਸੀ। ਕਿਸੇ ਨੇ ਦਬੇ ਸ਼ਬਦਾਂ ਵਿੱਚ, ਕਿਸੇ ਨੇ ਖੁੱਲ੍ਹੇ ਸ਼ਬਦਾਂ ਵਿੱਚ ਕਿਹਾ ਕਿ ਚਲੋ ਤੀਜੀ ਕੁੜੀ ਹੋ ਗਈ, ਕੋਈ ਗੱਲ ਨਹੀਂ, ਦਿਲ ਛੋਟਾ ਨਾ ਕਰੋ। ਮੈਂ ਸੋਚਿਆ ਕਿ ਇਹਦੇ ਵਿੱਚ ਦਿਲ ਛੋਟਾ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ। ਮੈਂ ਤਾਂ ਆਪਣੀ ਬੇਟੀ ਦੇ, ਆਪਣੀ ਧੀ ਦੇ ਜਨਮ ਦੀ ਬਹੁਤ ਖੁਸ਼ ਹਾਂ। ਕਿਸੇ ਮੇਰੇ ਬਹੁਤ ਕਰੀਬੀ ਰਿਸ਼ਤੇਦਾਰ ਨੇ ਤੇ ਇੱਥੇ ਤੱਕ ਕਿਹਾ ਕਿ ਕੋਈ ਗੱਲ ਨਹੀਂ, ਇੱਕ ਜਿਹੜੀ ਔਰਤ ਜਿਹਦਾ ਮੁੰਡਾ ਨਹੀਂ ਹੁੰਦਾ ਨਾ, ਉਹ ਅੰਨੀ ਹੁੰਦੀ ਹੈ, ਤੇ ਤੁਸੀਂ ਇੱਦਾਂ ਕਰੋ, ਤੁਸੀਂ ਅੰਧ ਵਿਦਿਆਲੇ ਜਾ ਕੇ ਬਲਾਈਂਡ ਚਿਲਡਰਨ ਨੂੰ ਤੁਸੀਂ ਖਾਣਾ ਖਿਲਾਓ, ਰੱਬ ਤੁਹਾਨੂੰ ਅੱਖਾਂ ਜ਼ਰੂਰ ਦੇਗਾ। ਕੁਝ ਇਨਸੀਡੈਂਟਸ ਐਸੇ ਹੁੰਦੇ ਆ ਜਿਹੜੇ ਲਾਈਫ ਵਿੱਚ ਤੁਹਾਨੂੰ ਨਾ ਦਿਲ ਤੱਕ ਬਹੁਤ ਹਰਟ ਕਰਕੇ ਜਾਂਦੇ ਆ। ਪਰ ਬਜਾਏ ਕਿ ਮੈਂ ਹਰਟ ਹੁੰਦੀ, ਮੈਂ ਇਸ ਚੀਜ਼ ਨੂੰ ਆਪਣੀ ਸਟਰੈਂਥ ਬਣਾਇਆ ਔਰ ਮੈਂ ਸੋਚਿਆ ਕਿ ਮੈਂ ਇਹ ਸੋਚ ਨੂੰ ਬਦਲਣ ਵਾਸਤੇ ਇੱਕ ਐਫਰਟ ਜ਼ਰੂਰ ਕਰਨਾ ਹੈ। ਸਾਡੇ ਸਮਾਜ ਵਿੱਚ, ਸਾਡੇ ਸ਼ਹਿਰ ਵਿੱਚ ਕਾਫੀ ਸੰਸਥਾਵਾਂ ਕੰਮ ਕਰ ਰਹੀਆਂ ਹਨ, ਬੜਾ ਅੱਛਾ ਕੰਮ ਹੋ ਰਿਹਾ ਹੈ। ਜਿਵੇਂ ਕਿਤੇ ਗਰੀਬ ਕੁੜੀਆਂ ਦੇ ਵਿਆਹ ਕਰਵਾਏ ਜਾ ਰਹੇ ਹੈ, ਕਿਤੇ ਉਹਨਾਂ ਨੂੰ ਫ੍ਰੀ ਬੁੱਕਸ, ਫ੍ਰੀ ਯੂਨੀਫਾਰਮਸ ਜਾਂ ਫ੍ਰੀ ਰਾਸ਼ਨ ਵੀ ਦਿੱਤਾ ਜਾ ਰਿਹਾ ਹੈ। ਲੇਕਿਨ ਮੈਨੂੰ ਇਹ ਲੱਗਦਾ ਕਿ ਇਹ ਸਿਰਫ ਇੱਕ ਵਨ ਟਾਈਮ ਹੈਲਪ ਹੈ। ਅਸੀਂ ਕਿਉਂ ਨਾ ਕੁਝ ਐਸਾ ਕਰੀਏ, ਕੁਝ ਐਸਾ ਹੁਨਰ ਇਹਨਾਂ ਬੱਚਿਆਂ ਨੂੰ ਦੇਈਏ ਜਿਹੜਾ ਕਿ ਇਹਨਾਂ ਦੀ ਸਾਰੀ ਜ਼ਿੰਦਗੀ ਇਹਨਾਂ ਦੇ ਨਾਲ ਚੱਲੇ ਔਰ ਕਦੀ ਇਹਨਾਂ ਨੂੰ ਕਿਸੇ ਦਾ ਮੁਹਤਾਜ ਨਾ ਹੋਣਾ ਪਏ। ਮੈਨੂੰ ਲੱਗਦਾ ਸੀ ਕਿ ਜਦੋਂ ਅਸੀਂ ਇਹ ਹੁਨਰ ਖਾਸ ਕਰ ਕੁੜੀਆਂ ਨੂੰ ਦਿਆਂਗੇ ਤੇ ਉਹ ਜ਼ਰੂਰ ਇਹਨੂੰ ਆਪਣੇ ਅੱਗੇ ਵਾਲੀ ਲਾਈਫ ਵਿੱਚ ਇਹਨੂੰ ਇਸਤੇਮਾਲ ਕਰਕੇ ਕਿਸੇ ਦੇ ਬੋਝ ਨਹੀਂ ਬਣਨਗੀਆਂ, ਆਤਮ ਨਿਰਭਰ ਬਣਨਗੀਆਂ। ਔਰ ਤਾਂ ਹੀ ਉਸ ਸਟੇਜ 'ਤੇ ਜਾ ਕੇ ਜਦੋਂ ਇੱਕ ਧੀ ਦਾ ਜਨਮ ਹੈ, ਉਹ ਵੀ ਉਹਦੇ ਮਾਪਿਆਂ ਨੂੰ, ਸਮਾਜ ਨੂੰ ਉਨਾ ਹੀ ਖੁਸ਼ੀ ਦੇਗਾ ਜਿੰਨਾ ਕਿ ਇੱਕ ਮੁੰਡੇ ਦਾ ਜਨਮ ਦਿੰਦਾ ਹੈ। ਮੈਂ ਆਪਣਾ ਇਹ ਆਈਡੀਆ ਆਪਣੇ ਹਸਬੈਂਡ ਨਾਲ ਸ਼ੇਅਰ ਕੀਤਾ। ਉਹਨਾਂ ਨੇ ਮੈਨੂੰ ਖੂਬ ਸਪੋਰਟ ਕੀਤੀ, ਹਰ ਤਰੀਕੇ ਨਾਲ, ਜਿਸ ਤਰੀਕੇ ਨਾਲ ਮੇਰੀ ਮਦਦ ਹੋ ਸਕਦੀ ਸੀ ਉਹ ਕੀਤੀ। ਪਰ ਮੈਨੂੰ ਇਹ ਪਤਾ ਸੀ ਕਿ ਇਹ ਇੱਕ ਜਣੇ ਦਾ ਕੰਮ ਨਹੀਂ ਹੈ। ਜੇ ਇਹਨੂੰ ਮੈਂ ਇੱਕ ਵੱਡੇ ਲੈਵਲ 'ਤੇ ਕਰਨਾ ਚਾਹੁੰਦੀ ਹਾਂ ਜਾਂ ਮੈਂ ਜ਼ਿਆਦਾ ਲੋਕਾਂ ਤੱਕ ਪਹੁੰਚਣਾ ਚਾਹੁੰਦੀ ਹਾਂ, ਤਾਂ ਮੈਨੂੰ ਇੱਕ ਗਰੁੱਪ ਵਿੱਚ ਕੰਮ ਕਰਨਾ ਪਏਗਾ। ਮੈਂ ਆਪਣੀਆਂ ਕੁਝ ਫਰੈਂਡਸ ਨਾਲ ਵੀ ਆਪਣਾ ਇਹ ਆਈਡੀਆ ਸ਼ੇਅਰ ਕੀਤਾ ਤੇ ਫਰੈਂਡਸ ਕੋਲੋਂ ਵੀ ਮੈਨੂੰ ਬਹੁਤ ਸਪੋਰਟ ਮਿਲੀ ਤੇ ਉਸ ਵੇਲੇ ਆਗਾਜ਼ ਹੋਇਆ ਆਗਾਜ਼ ਦਾ। ਆਗਾਜ਼ ਇੱਕ ਐਸੀ ਸੰਸਥਾ ਹੈ ਜਿਸ ਵਿੱਚ ਅਸੀਂ ਜ਼ਰੂਰਤਮੰਦ ਕੁੜੀਆਂ ਨੂੰ ਬਿਲਕੁਲ ਫ੍ਰੀ ਵਿੱਚ ਵੋਕੇਸ਼ਨਲ ਟ੍ਰੇਨਿੰਗ ਦਿੰਦੇ ਹਾਂ। ਉਸ ਤੋਂ ਬਾਅਦ ਉਹਨਾਂ ਦੀ ਗਰੂਮਿੰਗ ਵਾਸਤੇ, ਉਹਨਾਂ ਨੂੰ ਹੁਨਰ ਤੇ ਆ ਗਿਆ, ਲੇਕਿਨ ਉਹਨਾਂ ਨੇ ਜਦੋਂ ਬਾਹਰ ਨਿਕਲਣਾ ਹੈ, ਕੰਮ ਕਰਨਾ ਹੈ, ਤੇ ਉਹਦੇ ਵਾਸਤੇ ਉਹਨਾਂ ਨੂੰ ਇੰਗਲਿਸ਼ ਸਪੀਕਿੰਗ ਦਾ ਕੋਰਸ ਕਰਾਇਆ ਜਾਂਦਾ ਹੈ, ਸੈਲਫ ਡਿਫੈਂਸ ਦਾ ਕੋਰਸ ਕਰਾਇਆ ਜਾਂਦਾ ਹੈ, ਤਾਂ ਕਿ ਉਹਨਾਂ ਨੇ ਜੇ ਦੇਰ ਰਾਤ ਤੱਕ ਕੰਮ ਕਰਨਾ ਹੈ ਤੇ ਉਹ ਆਤਮ ਨਿਰਭਰ ਹੋਣ, ਉਹਨਾਂ ਨੂੰ ਡਿਪੈਂਡੈਂਟ ਨਾ ਹੋਣਾ ਪਏ ਕਿ ਹੁਣ ਸਾਨੂੰ ਕੋਈ ਲੈਣ ਆਏ, ਕੋਈ ਛੱਡਣ ਆਏ। ਤੇ ਇਹੀ ਮੇਨ ਇਹਦਾ ਸਾਡੀ ਸੁਸਾਇਟੀ ਦਾ, ਸਾਡੀ ਸੰਸਥਾ ਦਾ ਇਹੀ ਮਕਸਦ ਹੈ। ਲੇਕਿਨ ਇਹ ਨਹੀਂ ਹੈ ਕਿ ਅਸੀਂ ਅੱਜ ਸ਼ੁਰੂ ਕੀਤਾ ਔਰ ਕੱਲ੍ਹ ਸਾਨੂੰ ਸਕਸੈਸ ਮਿਲ ਗਈ। ਸਾਨੂੰ ਕਈ ਪ੍ਰੋਬਲਮਸ ਆਈਆਂ। ਸਭ ਤੋਂ ਪਹਿਲੇ ਤਾਂ ਸਾਨੂੰ ਫੰਡਸ ਦੀ ਪ੍ਰੋਬਲਮ ਆਈ। ਲੇਕਿਨ ਮੇਰਾ ਇਹ ਮੰਨਣਾ ਹੈ ਕਿ ਜਦੋਂ ਤੁਸੀਂ ਇੱਕ ਡਿਸੀਜਨ ਲੈ ਲਿਆ ਔਰ ਬਿਲਕੁਲ ਬਹੁਤ ਅੱਛੇ ਕੌਜ਼ ਵਾਸਤੇ ਇੱਕ ਡਿਸੀਜਨ ਲੈ ਲਿਆ, ਤੇ ਤੁਹਾਡੇ ਰਸਤੇ ਆਪਣੇ ਆਪ ਖੁੱਲ੍ਹਦੇ ਜਾਂਦੇ ਹੈ। ਕਾਫੀ ਸਪੋਰਟ ਮਿਲੀ ਫਰੈਂਡਸ ਕੋਲੋਂ, ਸੁਸਾਇਟੀ 'ਚ ਬਹੁਤ ਸਾਰੇ ਲੋਕਾਂ ਨੇ, ਲੇਕਿਨ ਟਾਈਮ ਜ਼ਰੂਰ ਲੱਗਾ ਇੱਕ ਕੌਨਫੀਡੈਂਸ ਬਿਲਡ ਕਰਨ ਵਿੱਚ ਕਿ ਹਾਂ ਸਾਡੀ ਸੁਸਾਇਟੀ ਵਿੱਚ ਅੱਛਾ ਕੰਮ ਹੋ ਰਿਹਾ ਹੈ, ਤੇ ਲੋਕਾਂ ਨੇ ਫਿਰ ਫੰਡਸ ਵੀ ਦੇਣੇ ਸ਼ੁਰੂ ਕੀਤੇ।
ਤੇ ਇੱਕ ਹੋਰ ਜਿਹੜਾ ਚੈਲੰਜ ਅਸੀਂ ਫੇਸ ਕੀਤਾ ਉਹ ਸੀ ਕਿ ਕੁੜੀਆਂ ਨੂੰ ਉਹਨਾਂ ਦੇ ਕੰਫਰਟ ਜ਼ੋਨ ਚੋਂ ਜਾਂ ਉਹਨਾਂ ਦੀਆਂ ਘਰ ਦੀਆਂ ਪਰਿਸਥਿਤੀਆਂ ਤੋਂ ਬਾਹਰ ਲੈ ਕੇ ਆਉਣਾ। ਪੇਰੈਂਟਸ ਯੂਜੂਲੀ ਨਹੀਂ ਅਲਾਉ ਕਰਦੇ, ਉਹਨਾਂ ਨੂੰ ਲੱਗਦਾ ਹੈ ਕਿ ਕੀ ਕਰਨਾ ਕੁੜੀਆਂ ਨੇ ਇਹ ਸਭ ਕੰਮ ਕਰਕੇ। ਪੇਰੈਂਟਸ ਦੀ ਕਾਉਂਸਲਿੰਗ ਕਰਨੀ ਕਿ ਨਹੀਂ ਇਹ ਬਹੁਤ ਜ਼ਰੂਰੀ ਹੈ ਕੁੜੀਆਂ ਨੂੰ ਆਤਮ ਨਿਰਭਰ ਬਣਾਉਣਾ, ਇਹ ਵੀ ਇੱਕ ਸਾਡੇ ਵਾਸਤੇ ਚੈਲੰਜ ਸੀ। ਮੈਂ ਅੰਤ ਵਿੱਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਸਾਰੇ ਹੀ ਕੁਛ ਨਾ ਕੁਛ ਲਾਈਫ ਵਿੱਚ ਜ਼ਰੂਰ ਕਰਨਾ ਚਾਹੁੰਦੇ ਹਾਂ, ਲੇਕਿਨ ਕਈ ਵਾਰੀ ਸਿਰਫ ਇੱਕ ਇੰਤਜ਼ਾਰ ਵਿੱਚ ਬੈਠੇ ਰਹਿੰਦੇ ਹਾਂ, ਪਹਿਲ ਕਰਨ ਵਾਲੇ ਦੀ ਇੰਤਜ਼ਾਰ। ਉਂਝ ਵੀ ਅਸੀਂ ਗੱਲਾਂ ਕਰਦੇ ਹਾਂ ਕਿ ਕੁੜੀਆਂ ਅੱਜ ਅੰਤਰਿਕਸ਼ ਤੇ ਪਹੁੰਚ ਰਹੀਆਂ ਹਨ ਔਰ ਬੜੇ ਮਾਣ ਮਹਿਸੂਸ ਕਰਦੇ ਹਾਂ ਇਸ ਗੱਲ ਤੇ, ਲੇਕਿਨ ਅੱਛਾ ਵੀ ਲੱਗਦਾ ਹੈ, ਖੁਸ਼ੀ ਵੀ ਮਿਲਦੀ ਹੈ, ਲੇਕਿਨ ਜਦੋਂ ਆਪਣੀ ਸੋਚ ਨੂੰ ਬਦਲਣ ਦਾ ਟਾਈਮ ਆਉਂਦਾ ਹੈ ਉਸ ਵੇਲੇ ਅਸੀਂ ਥੋੜ੍ਹਾ ਘਬਰਾ ਜਾਂਦੇ ਹਾਂ। ਤੇ ਅੱਜ ਜ਼ਰੂਰਤ ਹੈ ਕਿ ਅਸੀਂ ਇਸ ਕੰਮ ਦਾ ਬੀੜਾ ਚੁੱਕੀਏ ਔਰ ਜ਼ਰੂਰ ਅਸੀਂ ਇਸ ਵਾਸਤੇ ਐਫਰਟ ਕਰੀਏ ਔਰ ਕੁੜੀਆਂ ਨੂੰ ਉਸ ਜ਼ੋਨ ਚੋਂ ਕੱਢ ਕੇ ਬਾਹਰ ਲੈ ਕੇ ਆਈਏ ਔਰ ਉਹਨਾਂ ਵਾਸਤੇ ਕੁਝ ਐਫਰਟ ਕਰੀਏ ਕਿ ਉਹ ਇੰਨੀਆਂ ਆਤਮ ਨਿਰਭਰ ਬਣ ਜਾਣ ਕਿ ਉਹਨਾਂ ਦਾ ਪੈਦਾ ਹੋਣਾ ਕਿਸੇ ਨੂੰ ਖਟਕੇ ਨਾ। ਔਰ ਇਹ ਜ਼ਰੂਰੀ ਨਹੀਂ ਹੈ ਕਿ ਕੋਈ ਵੀ ਹਰ ਕੁੜੀ ਜਿਹੜੀ ਹੈ ਉਹ ਵਕੀਲ, ਡਾਕਟਰ ਜਾਂ ਟੀਚਰ ਬਣ ਕੇ ਹੀ ਕੁਝ ਕਰ ਸਕਦੀ ਹੈ। ਹਰ ਕਿਸੇ ਦੇ ਘਰ ਦੀ ਪਰਿਸਥਿਤੀ ਡਿਫਰੈਂਟ ਹੈ, ਹਰ ਕਿਸੇ ਦੇ ਵਿੱਚ ਹੁਨਰ ਡਿਫਰੈਂਟ ਹੈ। ਤੇ ਹੋ ਸਕਦਾ ਹੈ ਕੋਈ ਕੁੜੀ ਖਾਣਾ ਅੱਛਾ ਬਣਾ ਸਕਦੀ ਹੈ, ਉਹ ਟਿਫਿਨ ਸਰਵਿਸ ਸ਼ੁਰੂ ਕਰ ਸਕਦੀ ਹੈ, ਕੋਈ ਪਾਰਲਰ ਅੱਛਾ ਚਲਾ ਸਕਦੀ ਹੈ। ਤੇ ਮੈਂ ਚਾਹੂੰਗੀ ਅੱਜ ਮੇਰੀ ਆਵਾਜ਼ ਹਰ ਉਸ ਔਰਤ ਔਰ ਕੁੜੀ ਤੱਕ ਪਹੁੰਚੇ ਜੋ ਕਿ ਹੁਨਰਮੰਦ ਹੈ ਔਰ ਕੁਝ ਕਰ ਸਕਦੀ ਹੈ। ਬਸ ਜ਼ਰੂਰਤ ਹੈ ਉਹਨਾਂ ਨੂੰ ਇੱਕ ਕੌਨਫੀਡੈਂਸ ਦੇਣ ਦੀ, ਉਹਨਾਂ ਨੂੰ ਉਸ ਜ਼ੋਨ ਚੋਂ ਕੱਢਣ ਦੀ। ਔਰ ਇਹ ਅਸੀਂ ਕੰਮ ਆਪਣੇ ਘਰ ਤੋਂ ਹੀ ਸ਼ੁਰੂ ਕਰ ਸਕਦੇ ਹਾਂ। ਆਪਣੀਆਂ ਧੀਆਂ ਭੈਣਾਂ ਔਰ ਆਪਣੀਆਂ ਘਰ ਵਿੱਚ ਹੋਰ ਜਿਹੜੀਆਂ ਔਰਤਾਂ ਹੈ ਉਹਨਾਂ ਨੂੰ ਅਸੀਂ ਇਸ ਅਹਿਮੀਅਤ ਸਮਝਾਈਏ ਕਿ ਰੋਟੀ ਪਕਾਉਣਾ ਤੇ ਬਹੁਤ ਜ਼ਰੂਰੀ ਹੈ, ਰੋਟੀ ਪਕਾਉਣਾ ਆਉਣਾ ਚਾਹੀਦਾ ਹੈ, ਲੇਕਿਨ ਰੋਟੀ ਕਮਾਉਣਾ ਵੀ ਬਹੁਤ ਜ਼ਰੂਰੀ ਹੈ। ਮੇਰੇ ਨਾਲ ਇੱਥੇ ਮੌਜੂਦ ਹਨ ਰੀਨਾ, ਜੋ ਕਿ ਅਜਿਹੀ ਪਰਿਸਥਿਤੀਆਂ ਚੋਂ ਨਿਕਲ ਕੇ ਅੱਜ ਇੰਡੀਪੈਂਡੈਂਟ ਬਣੇ ਹਨ। ਮੈਂ ਚਾਹਾਂਗੀ ਕਿ ਉਹ ਆਪਣੀ ਸਟੋਰੀ ਤੁਹਾਨੂੰ ਆਪ ਆ ਕੇ ਦੱਸਣ। मेरा नाम रीना है और मेरी उम्र 25 साल है। मेरे घर च मेरे मम्मी डैडी ते मेरे छोटे भैन भरा ने ते मेरे डैडी जिहड़े आ ओह मजदूरी दा काम करदे आ ते मेरी मम्मा जिहड़ी आ हाउस वाइफ है। ते मैनूं बचपन तो ही पढ़न दा बहुत ज़्यादा शौक सी ते मेरे मम्मी पापा ने मैनूं पढ़ाया भी ते मैं +2 जिहड़ा आ गौरमेंट स्कूल तो कीती। 12वीं पास करन तो बाद मैनूं अगे पढ़न दा शौक सी ते मेरे मम्मी डैडी ने मेरे कॉलेज एडमिशन करवाता ਤੇ मैं दुआबा कॉलेज तो BA पास कर के फिर मैं घर च बह गई क्योंकि अगे मैं तो डिप्लोमा या कोर्स करने लिए पैसे नहीं सीगे। तो एक दिन इदां ही मेरे घर मेरी मामी जी आई तो उन्होंने मैनूं आगाज संस्था बारे दस्सिया। वो कहंदे उत्थे कुड़ियां नूं जिहड़ा आ फ्री कोर्स करवाते आ। मैनूं उन्हां दी गल काफ़ी अच्छी लगी तो मैं क्या ट्राई करते हैं। मैं फिर उत्थे आगाज विच गई, उत्थे मैं देखा कि उत्थे कुड़ियां सिलाई कंप्यूटर हर एक तरह का कोर्स सीगा। मैनूं उह च सिलाई का कोर्स सब तो ज़्यादा वधिया लगा तो मैं उत्थे स्टिचिंग च अपना नाम लिखवा लिया। 4 महीने का कोर्स पूरा करके मैनूं उत्थों सर्टिफिकेट मिल गया तो हुण मैं अपने कपड़े आप सिलदी हाँ तो अपनी मदर दे भी कपड़े आप ही स्टिच करदी हाँ। फिर एक दिन उत्थे दीदी नाल मेरी गल हुई कि दी मैनूं जॉब की लोड़ है तो दीदी ने मैनूं आरोग्यम बारे दस्सिया तो मैं उत्थे गई आरोग्यम च तो उत्थे मैं देखा कि उत्थे माहौल ठीक सीगा। मैनूं कुड़ियां लई सेफ जगह लगी। 3 दिन की मेरी ट्रेनिंग सी। 3 दिन की ट्रेनिंग तो बाद मेरी जॉब पक्की हो गई तो मेरी स्टार्टिंग जिहड़ी सैलरी है वो पहले 5000 दी सी ते हुण हौली हौली मेरी तरक्की हुंदी गई तो हुण मेरी सैलरी जिहड़ी है 12000 है। पहला मैं कोई भी चीज़ लैण तो पहला मैं सोचदी सीगी कि काश मेरे तो पैसे होंदे तो मैं यह चीज़ लैंदी, बट हुण मैं सोचना नहीं मैनूं पैंदा। मैं कोई भी चीज़ पसंद आ जाती है मैं झट खरीद लैंदी हाँ। हुण मैं काफ़ी खुश हाँ तो मेरे मम्मी डैडी नूं भी मेरे ते काफ़ी प्राउड है, वो काफ़ी मान करते हैं, उन्होंने भी खुशी मिलती है। आज मैं आगाज का थैंक्सफुल करना चाहूँगी जो मैं इत्थे तक पहुँची हाँ वो आगाज के बदौलत पहुँची हाँ। मैं अपने वर्गे कुड़ियां नूं यही कहना चाहूँगी कि जिद्दां मैं कोशिश करके अगे वधी हाँ तो प्लीज़ तुसी भी ट्राई करो क्योंकि ट्राई करन नाल ही मुसीबतां सॉल्व हुंदियां आ। ठीक है, जे आपां सोचांगे कि आपां चलो छड्डो परे नहीं मिलना, पर इदां नहीं हुंदा आ। कोशिश करन तो बाद ही मंजिल मिलदी है। थैंक यू। इस वीडियो बारे अपनी राय कमेंट सैक्शन में सानू दसो अते अपने मित्रां नाल ये वीडियो शेयर करना ना भूलियो।